जी वेलकम जी, आप सब का पंजाबी मिर्च चैनल के उत्ते सब वीर भैनों का बजुर्गों का बहुत बहुत स्वागत है जी। लैके हाजिर हैं अज दी एक अपडेट्स गल करते हैं जी, अज 21 सितंबर की, तो देखते हैं अज दी नवी ताजी खबर। सो स्टार्ट कर दें जी अज दी खबर। तो जेकर तुम चैनल पर पहली बार आना सारे वेलकम है, चैनल सबसक्राइब जरूर कर लिया करो, तो जो बैल आइकन हों दब लिया करो ता कि नोटिफिकेशन जी वीडियो की जी वो मिल जाया करे। सब तो पहला जी गल करिए अज के केसिस की, तो अज जी 700 की पॉजिटिविता हैगी है 12.7%। इस तो अलावा अज गल करिए केसिस जे अज 21,190 जे आए हैं जी, इस तो अलावा 46 लोगों की जी अज जान गई है। तो इस अलावा जेकर गल करिए तंपोनी की, तो 1,66,500 जो टेस्ट आता गया है। हूँ चलते हैं जी आप अगली अपडेट्स के वल। सो जी अपनी पहली अज अपडेट आ रही है जो हैगी, एक 12 साल की लड़की जी है जी, अज ये एक हादसा वापर गया। ये बेसिकली लड़की जी है जी घर के जी है, जिदा कि डैथ बॉडी जी मिली है। जी लड़की सी जी त्रेविजो इलाके का प्रोविंस जो पैंदा वेनुतो विच, उस इलाके की रहने वाली सी, 12 साल की लड़की की सी उम्र सी, तो इन्हें अपनी जी जान आप ले ली। तो जी बच्ची सी जी इन्हें अपने आप ही अपनी जान ले ली, तो ये बारे पता नहीं लगा जो इस वक्त ये माँ प्यो घर आए हैं, तो उन्होंने आके कुंडा खोलिया अपना। उस वक्त पता लगा भी जी लड़की सी 12 साल की घर मरी पई सी, तो माँ प्यो बड़े परेशान हुए गल देख के, उन्होंने एंबूलेंस में बुलाया। एंबूलेंस वाले ने बड़ी कोशिश की भी लड़की की जान असी किसी तरह इन जरा सह जो चल पैन लड़की दे, पर लड़की का बचा नहीं हो सकया। तो उन्होंने उस वक्त कहता भी लड़की ताड़ी जी है जी नहीं बची। तो ये की कारण सेगा, ये दोस्तों भी नहीं गल का पता है, कुछ ना ये माँ प्यो नूं पता है भी लड़की ने अपनी जान जी क्यों ली है, तो की यदा कारण सेगा। सो ये बारे इन्वेस्टिगेशन जी हुण कीते जाएगी, उस तो बाद पता लगेगा भी की गल हुई सी बच्ची दे नाल। सो वीरो जे तुहाडे घर भी छोटे बच्चे है, तो तुसीं अपने बच्चों के नाल गलबात करिया करो, तो उन्होंने पुछया करो भी उन्हों का स्कूल जो सही चल रहा है, स्कूल में कोई प्रॉब्लम तो नहीं गई, क्योंकि बच्चे के नाल गलबात करनी जरूरी है। जेकर तुम्हें लगता है बच्चा स्ट्रैस के किसी गल नूं लैके, तो तुसीं उन्हां नाल गल क्लीयर करो बच्चे के नाल, ताकि कोई भी बच्चा जो ऐसा इदां दी हरकत ना करे। जेकर स्कूल दे विच कोई मैडम तंग करती है, जां कोई सर तंग करता, जां कोई आपस दे विच न्याणे लड़दे है, तो उस वक्त उस बच्चे दे कोलों पुछया जावे, तो उहदी टाइम रहिंदिआं जिहड़ी है बच्चे की हैल्प की जाए, ताकि बच्चा इस पासे नूं बिल्कुल भी ना देखे। इस तो बाद वीर गल करते हैं जी आप अगली अपडेट की। एक अपने वीर का कमेंट आया सी कल वीडियो थले, जिद अपने वीर ने पूछा सी पाजी असी जी अपनी सुजोरनो आ जी 2019 अजोरना मैंने तो कराई सी, उस सुजोरनो की, तो सानू सुजोरनो जी लिमित आता मिली हुई, यानी कि जी लंबे पीरियड की होंगी लंगो टर्मिने वाली होंगी है। वीर का सवाल है कि असी 2019 अजोरना मैंने तो कराई सी, उस तो बाद सानू फिर जी दोबारा जी मिली सी लिमित आता मिली सी सुजोरनो, तो ये असी इंडिया जा सकते हैं जां नहीं जा सकते हैं, बिना सवाल वीर देगा। सो तुसीं बिल्कुल जा सकते इंडिया, तुसीं जेकर सुजोरनो लिमिट आता हैगी है, तुसीं लंबे टाइम लई रह भी सकते इंडिया, सो इहदे विच तुहानूं कोई प्रॉब्लम नहीं गी। सवालों यह है भी जी 10 साल की सानूं सुजोरनो मिली हुई है, ये सानूं जी अजोरना मैंने तो करवानी पैनी है, 5 साल तो बाद जां नहीं करवानी पैनी, जां 10 साल ही असीं चला लईए जी वीरो। 5 साल की जी 10 साल जी सुजोरनो जी हुंदी है, ये 5 साल बाद अजोरना मैंने जी कराई जाती है सुजोरनो की। जेकर तुहाडे कोल सुजोरनो लिमिट आता हैगी है, तो तुसीं 5 साल बाद उहदी जी है अजोरना मैंने तो करावो सुजोरनो की अपनी। असं तुहानूं इह सलाह दिंदे अपने परसनल वालों भी, तुसीं अपनी अजोरना मैंने जी 5 साल बाद करावो, उस तो बाद अपने दुबारा नवी सुजोरनो जी है रीन्यू करा के अपनी अजोरना मैंने तो करा के 5 साल फिर होर चल जानी है, क्योंकि साढ़े बहुत जो जान पछाण वाले जिन्हों के कोल पक्कियां सुजोरनो 10 साल वाली है, वो 5 साल बाद अपनी रीन्यू जी सुजोरनो करवाते हैं, आप अजोरना मैंने तो कह दी है। उस तो बाद एक अपने वीर सवाल होर से जो वीर पूछ रहे थे भी भाजी असी अपने पंजाब के सरकारी हस्पताल के लिखिया गई छुट्टियां जिहड़ियां हैं वो इटालियन विच ट्रांसलेट करा के असी इम्स नूं भेज सकते हैं जां नहीं भेज सकते। सिरो इदां दा जिहड़ा केस हुंदा है जिहड़े मुश्किल हुंदे थोड़े जिहे कम जिहड़े तुसीं पुछ रहे हैं, तो साडा इदां दा कोई पहला सानूं कोई ऐसी कोई गल कीती नहीं, यानी कि सानूं कोई सवाल आया नहीं अज तक, पर तुसीं जे पुछिया तो इहदा जिहड़ा तुहानूं सही जिहड़ा रस्ता आ वो तो असीं बिल्कुल नहीं दस सकते अपने वल्लों भी की इहदा जिहड़ा मैथड है पूरा, पर तुसीं अपने जिहड़े डाक्टर जिहड़ा तुहाडा इत्थे ते मैडिको दी बाज़े हुंदा आ इटली दे विच, तुसीं इह जिहड़ी चीज़ है अपनी छुट्टियां जी उत्थे लईआं आ तुसीं अपने मैडिको दी बाज़े नूं भेज सकते हैं, तुसीं अपने मैडिको दी बाज़े जिहड़ा डाक्टर हुंदा जी उहनां नाल गल कर सकदे आ भी मैनूं मैं बीमार हाँ इस वक्त मैं इंडिया दे विच हाँ मैं होस्पिटल दे विच जिहड़ी उत्थे दी होस्पिटल उहनां ने सानूं सरकारी होस्पिटल दे विच सानूं इह छुट्टियां लिख के दित्तियां आ, ते तुसीं इह छुट्टियां नूं कन्वर्ट कर दिओ मलाती दे विच। सो फिर तुहानूं हो सकदा भी डाक्टर जिहड़ा है जिहड़ा मैडिको दी बाज़े जेकर तुहाडी हैल्प कर सके ते उह तुहाडा मलाती देख सकदा आ ते तुहानूं इम्स वल्लों जिहड़े आ पैसे आ सकदे आ। जे तुसीं सीधा कहो कि असी छुट्टियां जिहड़ियां जी इम्स नूं भेजणगियां ते उह शायद हो सकदा तुहाडा एक्सैप्ट ना किया जाए, जिहड़े इम्स हुंदे तुहानूं पैसे फिर दिंदा जेकर तुसीं इटली विच रह रहे हो इस वक्त प्रेजेंट इटली विच, ते मलाती तुसीं इत्थे जा इत्थे ले आ क्योंकि तुसीं हुण इंडिया विच
ਅਤੇ ਹੋ ਸਕਦਾ ਤੁਹਾਡੀ ਐਮ ਸੀ ਜਿਹੜੀ ਰਿਜੈਕਟ ਕਰ ਦੇਵੇ, ਹੋ ਸਕਦਾ ਪਾਸ ਕਰ ਦੇਵੇ, ਕਿਉਂਕਿ ਅਸੀਂ ਇਹਦੇ ਵੱਲੋਂ ਸਾਨੂੰ ਪੱਕੀ ਇਨਫੋਰਮੇਸ਼ਨ ਸਾਡੇ ਕੋਲ ਨਹੀਂ ਹੈਗੀ। ਤੁਸੀਂ ਇੱਕ ਕੰਮ ਜ਼ਰੂਰ ਕਰ ਸਕਦੇ ਹੋ, ਆਪਣੇ ਤੁਹਾਡਾ ਡਾਕਟਰ ਹੈ, ਤੁਸੀਂ ਉਹਦੇ ਨਾਲ ਗੱਲ ਜ਼ਰੂਰ ਕਰ ਸਕਦੇ ਹੋ ਬਾਲੀ। ਡਾਕਟਰ ਨੂੰ ਆਪਣੇ ਫੋਨ ਕਰਕੇ ਜ਼ਰੂਰ ਇੱਕ ਵਾਰ ਪੁੱਛੋ, ਉਹਨੂੰ ਤੁਹਾਨੂੰ ਸਹੀ ਸਲਾਹ ਦਊਗਾ ਇਸ ਗੱਲ ਦੇ ਬਾਰੇ। ਇਸ ਤੋਂ ਬਾਅਦ ਵੀਰੋ ਗੱਲ ਕਰਦੇ ਹਾਂ ਜੀ ਆਪਾਂ ਅਗਲੀ ਅਪਡੇਟ ਦੇ। ਅਗਲੀ ਆਪਣੀ ਅਪਡੇਟ ਆ ਰਹੀ ਹੈਗੀ ਹੈ ਮੌਸਮ ਦੀ ਜਾਣਕਾਰੀ ਲੈ ਕੇ। ਕੱਲ੍ਹ ਨੂੰ 22 ਤਰੀਕ ਹੈ ਵੀਰਵਾਰ ਦਿਨ ਹੈ, ਅਤੇ ਕੱਲ੍ਹ ਵਾਸਤੇ ਜਿਹੜਾ ਮੌਸਮ ਕੀ ਕਰੇ ਇਹਦੇ ਬਾਰੇ ਜਾਣਕਾਰੀ ਦਿੰਦੇ ਹਾਂ। ਕੱਲ੍ਹ ਨੂੰ ਜਿਹੜਾ ਜੀ ਵੈਸੇ ਤਾਂ ਮੌਸਮ ਠੀਕ ਰਹਿਣ ਵਾਲਾ ਆ, ਬਟ ਜਿਹੜੇ ਦੋ ਜਿਹੜੇ ਇਲਾਕੇ ਇਟਲੀ ਦੇ ਸਰਦੇਨੀਆ ਅਤੇ ਸਿਚੀਲੀਆ, ਇਹਨਾਂ ਦੇ ਵਿੱਚ ਕੱਲ੍ਹ ਨੂੰ ਜਿਹੜਾ ਅਲਰਟ ਜਾਰੀ ਕੀਤਾ ਹੋਇਆ ਆ। ਇਹਨਾਂ ਦੋਨਾਂ ਇਲਾਕਿਆਂ ਦੇ ਵਿੱਚ ਕੱਲ੍ਹ ਨੂੰ ਜਿਹੜੇ ਟੈਂਪੋਰਾਲੀ ਆ ਸਕਦੇ ਆ, ਅਤੇ ਮੀਂਹ ਵਗੈਰਾ ਪੈਣ ਦੇ ਜਿਹੜੇ ਚਾਂਸ ਜ਼ਿਆਦਾ ਆ, ਅਤੇ ਪਾਣੀ ਜਿਹੜਾ ਆ ਸਕਦਾ ਆ। ਕਿ ਜੇਕਰ ਗੱਲ ਕਰੀਏ ਆਪਾਂ ਆਲ ਓਵਰ ਇਟਲੀ ਦੀ, ਅਤੇ ਕੱਲ੍ਹ ਨੂੰ ਜਿਹੜਾ ਮੌਸਮ ਹੈ ਠੰਡਾ ਰਹਿਣ ਵਾਲਾ ਆ, ਠੰਡੀਆਂ ਹਵਾਵਾਂ ਜਿਹੜੀਆਂ ਚੱਲਣਗੀਆਂ, ਅਤੇ ਤੁਸੀਂ ਦੇਖਿਆ ਹੁਣ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਮੌਸਮ ਹੈ ਬਦਲ ਗਿਆ ਹੈ, ਅਤੇ ਮੌਸਮ ਠੰਡਾ ਹੋ ਗਿਆ ਪਹਿਲਾਂ ਨਾਲੋਂ। ਅਤੇ ਬਾਕੀ ਜੇਕਰ ਆਲ ਓਵਰ ਇਟਲੀ ਦੀ ਗੱਲ ਕਰੀਏ ਆਪਾਂ, ਤਾਂ ਸਾਰੇ ਪਾਸੇ ਇਟਲੀ ਵਿੱਚ ਬਦਲ ਹੋਏ ਰਹਿਣ ਦੀ ਕਾਫੀ ਸੰਭਾਵਨਾ ਬਣੀ ਹੋਈ ਹੈ। ਖਾਸ ਕਰ ਨੌਰਥ ਵੈਸਟ ਜਿਹੜਾ ਇਲਾਕਾ ਪੈਂਦਾ, ਚੇਂਤਰੋ ਦਾ ਇਲਾਕਾ ਪੈਂਦਾ, ਇਹਨਾਂ ਵਿੱਚ ਕਾਫੀ ਜ਼ਿਆਦਾ ਜਿਹੜੇ ਬਦਲ ਹੋਏ ਰਹਿ ਸਕਦੀ ਆ। ਕਿ ਜਿਹੜਾ ਟੈਂਪੋ ਹੈਗਾ ਜਿਹੜਾ ਵੀਕਐਂਡ, ਉਹਦੇ ਵਿੱਚ ਜਿਹੜਾ ਪੇਜਰ ਵਾਲੇ ਹੋ ਸਕਦੇ, ਯਾਨੀ ਕਿ ਇਹਦਾ ਟੈਂਪਰੇਚਰ ਜਿਹੜਾ ਖਰਾਬ ਹੋ ਸਕਦਾ ਵੀਕਐਂਡ ਦੇ ਵਿੱਚ, ਅਤੇ ਉਹ ਜਦੋਂ ਤੁਹਾਨੂੰ ਆਪਾਂ ਹੁਣ ਆਉਣ ਵਾਲੀ ਵੀਡੀਓ ਵਿੱਚ ਦੱਸਾਂਗੇ। ਇਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਅਗਲੀ ਅਪਡੇਟ ਦੀ। ਕੱਲ੍ਹ ਨੂੰ ਜਿਹੜਾ ਆ ਜੀ, ਕੱਲ੍ਹ ਨੂੰ 22 ਤਰੀਕ ਹੈ, 23 ਤਰੀਕ, 23 ਅਤੇ 24 ਤਰੀਕ ਜਿਹੜੀ ਇੱਥੇ ਹੈਗੀ ਹੈ, ਇਹਦੇ ਵਿੱਚ ਸ਼ੋਪਰ ਹੋ ਸਕਦੀ ਹੈ ਸਕੂਲਾਂ ਦੇ ਵਿੱਚ। ਇਹ ਵਿੱਚ ਜਿਹੜੀ ਸ਼ੋਪਰ ਉਹ ਆ, ਇਹ ਸਕੂਲਾਂ ਦੀ ਸ਼ੋਪਰ ਉਹ ਆ, ਯੂਨੀਵਰਸਿਟੀਜ਼ ਦੇ ਵਿੱਚ ਸ਼ੋਪਰ ਉਹ ਆ, ਬਾਕੀ ਹੋਰ ਜਿਹੜੀ ਪ੍ਰੋਫੈਸ਼ਨਲ ਜਿਹੜੀ ਕੋਰਸ ਵਗੈਰਾ ਹੁੰਦੇ ਆ ਉਹਨਾਂ ਦੀ ਜਿਹੜੀ ਸ਼ੋਪਰ ਉਹ ਆ। ਇਹ ਜਿਹੜੀ ਸ਼ੋਪਰ ਉਹ ਹੈ ਕਿਹਨਾਂ ਵੱਲੋਂ ਕੀਤੀ ਗਈ ਆ, ਇਹਦਾ ਮਕਸਦ ਕੀ ਆ? ਇਹ ਜਿਹੜੀ ਸ਼ੋਪਰ ਉਹ ਹੈਗੀ ਆ ਜੀ, ਇਹ ਪਹਿਲਾਂ ਤਾਂ ਜਿਹੜੀ ਲੜਾਈ ਲੱਗੀ ਹੈ ਇਹਦੇ ਖਿਲਾਫ, ਜਿਹੜੀ ਸ਼ੋਪਰ ਉਹਨਾਂ ਨੇ ਕਰਨੀ ਹੈ ਵੀ ਲੜਾਈ ਜਿਹੜੀ ਆ ਬੰਦ ਹੋਣੀ ਚਾਹੀਦੀ, ਲੜਾਈ ਕਰ ਜਿਹੜੀ ਕ੍ਰੀਜ਼ ਆ ਰਹੀ ਆ ਫਿਊਚਰ ਵਾਸਤੇ ਖਰਾਬ ਆ। ਦੂਜੀ ਜਿਹੜੀ ਸ਼ੋਪਰ ਉਹ ਹੈਗੀ ਆ, ਇਹ ਇੱਕ ਗਲੋਬਲ ਸ਼ੋਪਰ ਕੀਤੀ ਜਾਣੀ ਆ ਪੂਰੇ ਵਰਲਡ ਦੇ ਵਿੱਚ, ਇਨਵਾਇਰਮੈਂਟ ਨੂੰ ਲੈ ਕੇ, ਜਿਹੜਾ ਕਿ ਫਰਾਈਡੇ ਨੂੰ ਕੀਤੀ ਜਾਣੀ ਆ, ਫਰਾਈਡੇ ਫੋਰ ਫਿਊਚਰ ਅੱਗੇ ਵੀ ਹੁੰਦੀ ਰਹੀ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਹੁਣ ਇਸ ਹਫ਼ਤੇ ਵੀ ਹੋਣੀ ਆ। ਅਤੇ ਪੂਰੇ ਇਟਲੀ ਦੇ ਵਿੱਚ ਇਹ ਜਿਹੜੇ ਲੈਸਨ ਆ, 23 ਅਤੇ 24 ਤਰੀਕ ਸ਼ੁੱਕਰਵਾਰ ਅਤੇ ਸ਼ਨੀਵਾਰ ਹੋ ਸਕਦਾ ਸ਼ੋਪਰ ਉਹ ਕਰਕੇ ਇਹਨਾਂ 'ਚ ਕੋਈ ਬੰਦ ਹੋ ਜਾਣ ਸਕੂਲ, ਜਾਂ ਫਿਰ ਬੱਚੇ ਸਕੂਲ ਨਾ ਪਹੁੰਚ ਸਕਣ, ਜਾਂ ਫਿਰ ਲੈਸਨ ਨਾ ਲੱਗਣ, ਕਿਉਂਕਿ ਜੇਕਰ ਟੀਚਰ ਵੀ ਵਿੱਚ ਹਿੱਸਾ ਲੈਣਗੇ ਤਾਂ ਫਿਰ ਹੋ ਸਕਦਾ ਲੈਸਨ ਜਿਹੜੇ ਬੱਚੇ ਨੇ ਸਲਤਾਰੇ ਹੋ ਜਾਣ। ਇਸ ਤੋਂ ਬਾਅਦ ਗੱਲ ਕਰਦੇ ਹਾਂ ਜੇ ਇੱਕ ਹੋਰ ਵੀਰ ਦਾ ਆਪਣੇ ਕਮੈਂਟ ਆਇਆ ਸੀ, ਇਹਦੇ ਵਿੱਚ ਆਪਣੇ ਵੀਰ ਨੇ ਪੁੱਛਿਆ ਸੀਗਾ ਭਾਅ ਜੀ, ਜਿਹੜੀ ਨਵੀਂ ਇਹ ਫਰੂਸੀ ਹੁਣ ਓਪਨ ਹੋਣ ਵਾਲੀ ਹੈ ਇਟਲੀ ਦੇ ਵਿੱਚ, ਇਹ ਓਪਨ ਤਾਂ ਕਰਨ ਲੱਗੀ ਹੈ ਸਰਕਾਰ, ਪਰ ਜਿਹੜੀ ਪੁਰਾਣੀ ਜਿਹੜੀ ਫਰੂਸੀ ਓਪਨ ਕਰਕੇ ਹਟੇ ਆ ਹੁਣ, ਉਹਦੇ ਬਾਰੇ ਤਾਂ ਕੋਈ ਅਪਡੇਟ ਸਾਨੂੰ ਮਿਲੀ ਨਹੀਂ ਹੈਗੀ ਹਾਲੇ ਤੱਕ, ਨਾ ਪੇਪਰ ਕਿਸੇ ਨਿਕਲਦੇ, ਅਸੀਂ ਸੁਣਿਆ ਜ਼ਿਆਦਾ ਵੀ ਵੀਜ਼ੇ ਲੱਗ ਰਹੇ ਆ, ਵੀ ਸਰਕਾਰ ਹੁਣ ਇੱਕ ਹੋਰ ਅੱਗੇ ਖੁੱਲ੍ਹਣ ਜਾ ਰਹੀ ਹੈ, ਵੀ ਸਰਕਾਰ ਕਰ ਕੀ ਰਹੀ ਆ। ਬਹੁਤ ਵਧੀਆ ਸਵਾਲ ਕੀਤਾ ਵੀਰ ਨੇ, ਕਾਫੀ ਵੀਰਾਂ ਦੇ ਸਾਨੂੰ ਇੱਦਾਂ ਦੇ ਕਮੈਂਟ ਆ ਰਹੇ ਆ ਜਿਹਦੇ ਵਿੱਚ ਆਪਣੇ ਵੀਰ ਕਹਿ ਰਹੇ ਭਾਅ ਜੀ ਮੈਂ ਪੇਪਰ ਤਾਂ ਕਈ ਮਹੀਨਿਆਂ ਦੇ ਭਰੇ ਹੋਏ ਆ, ਪਰ ਹਾਲੇ ਤੱਕ ਸਾਨੂੰ ਕੋਈ ਅਪਡੇਟ ਨਹੀਂ ਮਿਲੀ ਹੈਗੀ। ਅਤੇ ਉੱਤੋਂ ਅਸੀਂ ਗੱਲ ਇਹ ਵੀ ਸੁਣ ਰਹੇ ਹਾਂ ਨਵੀਂ ਫਰੂਸੀ ਇਟਲੀ ਵਿੱਚ ਖੁੱਲ੍ਹ ਜਾਣੀ ਹੈ, ਜੇਕਰ ਨਵੀਂ ਇੱਕ ਹੋਰ ਖੁੱਲ੍ਹਦੀ ਹੈ ਤਾਂ ਸਾਡੇ ਜਿਹੜੇ ਪੇਪਰ ਪਿੱਛੇ ਰਹਿ ਜਾਣੇ ਆ, ਅਤੇ ਸਾਡੇ ਪੇਪਰ ਤਾਂ ਫਿਰ ਇਸ ਹਿਸਾਬ ਨਾਲ ਨਿਕਲਣਗੇ ਨਹੀਂ। ਸੋ ਇੱਦਾਂ ਹੁੰਦਾ ਜੀ, ਇਹਦੇ ਵਿੱਚ ਟਾਈਮਿੰਗ ਜਿਹੜਾ ਆ ਉਹ ਕਾਫੀ ਮੈਟਰ ਕਰਦਾ ਆ, ਸੋ ਤੁਸੀਂ ਵੇਟ ਕਰੋ ਥੋੜ੍ਹਾ ਜਿਹਾ, ਕਿਉਂਕਿ ਵੀਰਾਂ ਦੇ ਪੇਪਰ ਨਿਕਲਦੇ ਵੀ ਪਏ ਆ ਅਤੇ ਕਈਆਂ ਦੇ ਨਹੀਂ ਵੀ ਨਿਕਲਦੇ ਪਏ। ਸੋ ਡਿਪੈਂਡ ਕਰਦਾ ਤੁਹਾਡੇ, ਤੁਸੀਂ ਕਿਹੜੇ ਮਾਲਕ ਦੇ ਕੋਲ ਪੇਪਰ ਅਪਲਾਈ ਕੀਤੇ ਆ, ਉਹਦੇ ਕੋਲ ਕੰਮ ਕਿੰਨਾ ਆ ਅੱਗੇ, ਅਤੇ ਕਾਫੀ ਜਿਹੜੇ ਫੈਕਟਰ ਹੁੰਦੇ ਆ ਡਿਪੈਂਡ ਕਰਦਾ, ਇਕੱਲੀ ਇੱਕ ਚੀਜ਼ ਨਹੀਂ ਇਹਦੇ ਵਿੱਚ ਹੁੰਦੀ। ਵੀਰੋ ਜੇਕਰ ਤੁਹਾਨੂੰ ਅਸੀਂ ਆਪਣੇ ਚੈਨਲ ਦੀ ਵੀ ਗੱਲ ਕਰੀਏ, ਤਾਂ ਸਾਡੇ ਚੈਨਲ 'ਤੇ ਵੀ ਜਿਹੜੇ ਫਲੂਸੀ ਦੇ ਜਿਹੜੇ ਕਮੈਂਟ ਆ ਵੀ ਕਿਸੇ ਵੀਰ ਦੇ ਪੇਪਰ ਨਿਕਲਦੇ ਆ, ਬਹੁਤ ਘੱਟ ਆਉਂ, ਤੁਸੀਂ ਸਾਡੀ ਵੀਡੀਓ ਸੁਣਦੇ ਹੋਣੇ ਆ ਰੋਜ਼, ਵੀ ਅਸੀਂ ਤੁਹਾਨੂੰ ਬਹੁਤ ਹਫ਼ਤੇ 'ਚ 2 ਹਫ਼ਤਿਆਂ ਬਾਅਦ ਇੱਕ ਅੱਧੇ ਬੰਦੇ ਦੀ ਗੱਲ ਦੱਸੀ ਵੀ ਵੀਰ ਦੇ ਪੇਪਰ ਨਿਕਲੇ ਆ, ਅਤੇ ਸਾਨੂੰ ਵੀ ਇਨਫੋਰਮੇਸ਼ਨ ਜਿਹੜੀ ਆ ਬੜੀ ਘੱਟ ਮਿਲ ਰਹੀ ਹੈ ਪਿੱਛੋਂ, ਇਹਦਾ ਮਤਲਬ ਪੇਪਰ ਵੀ ਜਿਹੜੇ ਆ ਉਹ ਘੱਟ ਨਿਕਲਦੇ ਪਏ, ਕੋਈ ਜ਼ਿਆਦਾ ਨਹੀਂ ਨਿਕਲ ਰਹੇ। ਅਤੇ ਇਹ ਤਾਂ ਜਿਹੜਾ ਜੀ ਸਰਕਾਰ ਨੂੰ, ਇਟਲੀ ਦੀ ਸਰਕਾਰ ਨੂੰ ਚਾਹੀਦਾ ਸੀਗਾ ਵੀ ਜਿੰਨੇ ਪੇਪਰ ਪਹਿਲਾਂ ਲੋਕਾਂ ਨੇ ਅਪਲਾਈ ਕੀਤੇ ਪਹਿਲਾਂ ਉਹਨੂੰ ਸੱਦ ਲੈਣ, ਉਸ ਤੋਂ ਬਾਅਦ ਨਵੀਂ ਫਲੂਸੀ ਦਾ ਸੋਚਣ। ਸੋ ਬਾਕੀ ਅਸੀਂ ਵੀ ਵੇਟ ਕਰਦੇ ਪਏ ਤੁਹਾਡੇ ਵਾਂਗੂ ਵੀ ਸਾਨੂੰ ਕੋਈ ਨਵੀਂ ਇਨਫੋਰਮੇਸ਼ਨ ਮਿਲੇ ਤਾਂ ਤੁਹਾਡੇ ਨਾਲ ਸ਼ੇਅਰ ਕਰੀਏ। ਬਾਕੀ ਨਵੀਂ ਫਲੂਸੀ ਬਾਰੇ ਥੱਲੇ ਕੋਈ ਅਪਡੇਟ ਨਹੀਂ ਆਈ, ਕੱਲ੍ਹ ਵਾਲੀ ਵੀਡੀਓ ਦੱਸਿਆ ਸੀਗਾ ਅਸੀਂ, ਅਤੇ ਬਾਕੀ ਜੇ ਮਿਲਦੀ ਹੈ ਸਾਨੂੰ ਤਾਂ ਆਪਾਂ ਤੁਹਾਨੂੰ ਹੁਣ ਜ਼ਰੂਰ ਦੱਸਾਂਗੇ। ਇਸ ਤੋਂ ਬਾਅਦ ਚੱਲਦੇ ਹਾਂ ਵੀਰ ਅਗਲੀ ਅਪਡੇਟ ਦੇ ਵੱਲ। ਅਗਲੀ ਜਿਹੜੀ ਆਪਣੀ ਅਪਡੇਟ ਆ ਰਹੀ ਹੈਗੀ ਜੀ, ਯੂਕਰਾਇਨ ਅਤੇ ਰਸ਼ੀਆ ਦੀ ਜਿਹੜੀ ਖਬਰਾਂ ਲਗਾਤਾਰ ਆ ਰਹੀਆਂ, ਦੁਬਾਰਾ ਇੱਕ ਵਾਰ ਫਿਰ ਤੋਂ ਜਿਹੜਾ ਇਹ ਮੁੱਦਾ ਹੈ ਜੀ ਸਾਹਮਣੇ ਆ ਰਿਹਾ ਹੁਣ, ਜਿਹੜੀ ਐਕਸ਼ਨ ਜਿਹੜੇ ਆ ਦੋਨੇ ਸਾਈਡਸ ਤੋਂ ਦੁਬਾਰਾ ਫਿਰ ਤੋਂ ਜਿਹੜੇ ਆ ਖਤਰਨਾਕ ਹੋ ਰਹੇ ਆ। ਤੁਹਾਨੂੰ ਦੱਸ ਦਈਏ ਜੀ, ਲੜਾਈ ਲੱਗੀ ਨੂੰ ਅਜੇ 210 ਦਿਨ ਜਿਹੜੇ ਆ ਹੋ ਚੁੱਕੇ ਆ ਪੂਰੇ, ਪਰ ਹਾਲੇ ਤੱਕ ਵੀ ਕੋਈ ਸਮਝੌਤਾ ਨਾ ਕੰਟਰੀਆਂ ਵਿੱਚ ਨਹੀਂ ਹੋ ਪਾ ਰਿਹਾ। ਰਸ਼ੀਆ ਦੇ ਵੱਲੋਂ ਜਿਹੜੇ ਡੌਨਬਾਸ ਦੇ ਜਿਹੜੇ ਇਲਾਕੇ ਆ, ਇਹਨਾਂ ਵਿੱਚ ਰੈਫਰੈਂਡਮ ਜਿਹੜੀ ਆ ਕਰਾਈ ਜਾਣੀ, ਜਿਹਦੇ ਵਿੱਚ ਵੋਟਿੰਗ ਕਰਾਈ ਜਾਣੀ ਹੈ ਵੀ ਰਸ਼ੀਆ ਦੇ ਨਾਲ ਆਉਣਾ ਚਾਹੁੰਦੇ ਆ ਲੋਕ ਜਾਂ ਨਹੀਂ ਆਉਣਾ ਚਾਹੁੰਦੇ, ਕਿਉਂਕਿ ਉਸ ਇਲਾਕਿਆਂ ਦੇ ਵਿੱਚ ਆਲਰੇਡੀ ਮੈਜੋਰਾਂਸਾ ਜਿਹੜੀ ਹੈ ਉਹ ਰਸ਼ੀਅਨ ਲੋਕਾਂ ਦੀ ਆ, ਅਤੇ ਉਹਨਾਂ ਨੇ ਵੋਟ ਇਹ
ਬਣਿਆ ਹੋਇਆ ਔਰਗਨਾਈਜੇਸ਼ਨ ਨੇ ਮੁੰਡਿਆਂ ਵਾਲੇ ਜਿਹੜਾ ਬਣਿਆ ਇੱਕ ਓ ਐਨ ਯੂ ਦੇ ਵਿੱਚ ਜਿਹੜੇ ਰੂਲ ਸੀਗੇ ਰੂਲ ਨੂੰ ਤੋੜਿਆ ਆ ਯੂ ਰਸ਼ੀਆ ਨੇ ਆਪਣੇ ਹੀ ਇੱਕ ਨਾਲ ਦੇ ਦੇਸ਼ ਦੇ ਉੱਤੇ ਉਹਨਾਂ ਨੇ ਹਮਲਾ ਕਰਕੇ ਕਬਜ਼ਾ ਕਰ ਲਿਆ ਅਤੇ ਮੇਨ ਮਕਸਦ ਜਿਹੜਾ ਬਾਇਡਨ ਦਾ ਇਹ ਸੀਗਾ ਵੀ ਓ ਐਨ ਯੂ ਦੇ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਰਸ਼ੀਆ ਨੂੰ ਬਾਹਰ ਕੀਤਾ ਜਾਵੇ ਦੂਜੇ ਗੱਲ 'ਤੇ ਉਹਨੇ ਇਹ ਵੀ ਕਿਹਾ ਵੀ ਜਿਹੜਾ ਦੁਨੀਆ ਦੇ ਇਸ ਵਕਤ ਜਿਹੜੀ ਕ੍ਰੀਜ਼ੀ ਚੱਲ ਰਹੀ ਹੈ ਖਾਣ ਪੀਣ ਦੀ ਇਹਦੀ ਵੀ ਜਿਹੜੀ ਸਾਰੀ ਵਜ੍ਹਾ ਜਿਹੜੀ ਆ ਰਸ਼ੀਆ ਆ ਅਤੇ ਤੀਜੀ ਜਿਹੜੀ ਗੱਲ ਇਹ ਆ ਵੀ ਜਿਹੜੀ ਲੜਾਈ ਹੈ ਖਤਮ ਹੋਣੀ ਚਾਹੀਦੀ ਆ ਪਰ ਸਹੀ ਕੰਡੀਸ਼ਨਸ ਜਿਹੜੀਆਂ ਇਹਦੀਆਂ ਮੰਨਣੀਆਂ ਪੈਣਗੀਆਂ ਰਸ਼ੀਆ ਨੂੰ ਅਤੇ ਬਾਕੀ ਰਸ਼ੀਆ ਵੱਲੋਂ ਵੀ ਅੱਜ ਇੱਕ ਬਿਆਨ ਦਿੱਤਾ ਗਿਆ ਉਹ ਕਹਿ ਰਹੇ ਜਿਹੜੇ ਵੀ ਰਸ਼ੀਅਨ ਜਿਹੜੇ ਲੋਕ ਆ ਜਿਹੜੇ ਵੀ ਸਾਡੀ ਗੱਲ ਵਿੱਚ ਇੰਟਰਫੇਅਰ ਕਰਨ ਦੀ ਕੋਸ਼ਿਸ਼ ਕਰੂਗਾ ਜਾਂ ਜੋ ਅਸੀਂ ਕਰ ਰਹੇ ਹਾਂ ਇਹਦੇ ਵਿੱਚ ਰੋਕ ਟੋਕ ਕਰਨ ਦੀ ਜਾਂ ਕਿਸੇ ਨੇ ਪ੍ਰੋਟੈਸਟ ਕਰਨ ਦੀ ਕੋਸ਼ਿਸ਼ ਕੀਤੀ ਦੇਸ਼ ਦੇ ਵਿੱਚ ਸਾਡੇ ਖਿਲਾਫ ਸਰਕਾਰ ਦੇ ਖਿਲਾਫ ਅਤੇ ਉਹਨੂੰ ਅਸੀਂ 15 ਸਾਲ ਦੀ ਜੇਲ੍ਹ ਦੇ ਵਿੱਚ ਜਿਹੜਾ ਆ ਜੀ ਪਾ ਦੇਣਾ ਆ ਅਤੇ ਇੱਦਾਂ ਜਿਹੜਾ ਰਸ਼ੀਆ ਨੇ ਪਹਿਲਾਂ ਵੀ ਕਰ ਚੁੱਕਾ ਆ ਸੋ ਇਹ ਫਰਕ ਹੈ ਡੈਮੋਕ੍ਰੇਸੀ ਦੇ ਵਿੱਚ ਅਤੇ ਜਿੱਥੇ ਡੈਮੋਕ੍ਰੇਸੀ ਨਹੀਂ ਗਈ ਉੱਥੇ ਵਿੱਚ ਇਸ ਤੋਂ ਇਲਾਵਾ ਇੱਕ ਅੱਜ ਹੋਰ ਵੱਡੀ ਅਪਡੇਟ ਇਹ ਵੀ ਹੈ ਵੀ ਅੱਜ ਅਚਾਨਕ ਜਿਹੜੇ ਆ ਜੀ ਪੂਤਿਨ ਜਿਹੜੇ ਸੀਗੇ ਉਹਨਾਂ ਨੇ ਟੀ ਵੀ 'ਤੇ ਆਪਣੇ ਲਾਈਵ ਹੋ ਗਏ ਰਸ਼ੀਆ ਦੇ ਉੱਤੇ ਅਤੇ ਉੱਥੇ ਆ ਕੇ ਉਹਨਾਂ ਨੇ ਗੱਲ ਜਿਹੜੀਆਂ ਕਾਫੀ ਅਜੇ ਇੰਪੋਰਟੈਂਟ ਗੱਲਾਂ ਕੀਤੀਆਂ ਉਹਨਾਂ ਨੇ ਕਿਹਾ ਵੀ ਜਿਹੜੇ ਉੱਚੀ ਦੇਣ 'ਤੇ ਆ ਉੱਚੀ ਦੇਣ 'ਤੇ ਮਤਲਬ ਜਿਵੇਂ ਵੈਸਟ ਕੰਟਰੀਜ਼ ਵਿੱਚ ਯੂਰਪ ਦੇ ਵਿੱਚ ਯੂ ਐੱਸ ਏ ਮਿਲਾ ਕੇ ਇਹ ਸਾਨੂੰ ਜਿਹੜੇ ਆ ਜੀ ਡਰਾਉਣਾ ਚੜਾ ਡਰਾ ਰਹੇ ਆ ਸਾਨੂੰ ਥੱਲੇ ਲਾਉਣਾ ਚਾਹੁੰਦੇ ਆ ਅਤੇ ਉਹ ਕਹਿ ਇਹ ਸਾਨੂੰ ਇਸ ਗੱਲ ਤੋਂ ਡਰਾ ਰਹੇ ਆ ਵੀ ਇਹਨਾਂ ਦੇ ਕੋਲ ਨਿਊਕਲੀਅਰ ਹਥਿਆਰ ਆ ਪਰ ਉਹਨਾਂ ਨੇ ਇਹ ਦੱਸਿਆ ਵੀ ਸਾਨੂੰ ਡਰਨ ਦੀ ਲੋੜ ਨਹੀਂ ਇਹਨਾਂ ਕੰਟਰੀਆਂ ਤੋਂ ਸਾਡੇ ਕੋਲ ਵੀ ਨਿਊਕਲੀਅਰ ਹਥਿਆਰ ਪਏ ਆ ਅਤੇ ਨਾਲ ਉਹਨਾਂ ਨੇ ਇੱਕ ਬਹੁਤ ਵੱਡੀ ਗੱਲ ਕਹੀ ਹੈ ਉਹ ਕਿਹਾ ਵੀ ਅਸੀਂ ਇਹ ਨਿਊਕਲੀਅਰ ਹਥਿਆਰ ਚਲਾਉਣ ਦੇ ਵਾਸਤੇ ਤਿਆਰ ਵੀ ਹਾਂ ਅਤੇ ਸਾਡੇ ਕੋਲ ਸਾਰਾ ਕੁਝ ਪਿਆ ਆ ਅਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਜੋ ਮੈਂ ਬੋਲ ਰਿਹਾ ਇਹ ਮੈਂ ਉੱਦਾਂ ਹੀ ਨਹੀਂ ਬੋਲ ਰਿਹਾ ਮੈਂ ਜਿਹੜੀ ਗੱਲ ਕਹਿ ਰਿਹਾ ਬਿਲਕੁਲ ਸਹੀ ਕਹਿ ਰਿਹਾ ਸੋਚ ਸਮਝ ਕੇ ਕਹਿ ਰਿਹਾ ਅਤੇ ਇਹ ਵੀਰੋ ਜਿਹੜੀ ਅੱਜ ਪ੍ਰੋਬਲਮ ਜਿਹੜੀ ਆ ਦੁਨੀਆ ਵਾਸਤੇ ਬਣੀ ਹੈ ਇਸ ਖਬਰ ਤੋਂ ਬਾਅਦ ਰਸ਼ੀਆ ਦੇ ਵਿੱਚ ਜਿਹੜੇ ਜਹਾਜ਼ਾਂ ਦੇ ਫਲਾਈਟਸ ਦੇ ਰੇਟ ਆ ਜਿਹੜੇ ਆ ਜੀ ਬਹੁਤ ਵੱਧ ਗਏ ਆ ਕਿਉਂਕਿ ਜਿਹੜੇ ਉੱਥੇ ਦੇ ਬਾਹਰਲੇ ਟੂਰਿਸਟ ਵਗੈਰਾ ਬੰਦੇ ਆ ਉਹ ਦੇਸ਼ ਛੱਡ ਕੇ ਜਿਹੜਾ ਦੌੜਨਾ ਚਾਹ ਰਹੇ ਆ ਕਿਉਂਕਿ ਲੋਕਾਂ ਦੇ ਵਿੱਚ ਨਿਊਕਲੀਅਰ ਹਥਿਆਰ ਨੂੰ ਲੈ ਕੇ ਡਰ ਦਾ ਮਾਹੌਲ ਬਣ ਚੁੱਕਾ ਆ ਅਤੇ ਉਹਨਾਂ ਨੇ ਦੱਸਿਆ ਵੀ ਜੇਕਰ ਸਾਡੇ ਦੇਸ਼ ਨੂੰ ਧਮਕਾਇਆ ਜਾਵੇਗਾ ਤਾਂ ਅਸੀਂ ਜਿਹੜੇ ਆ ਜਿੰਨੇ ਵੀ ਹਥਿਆਰ ਸਾਡੇ ਕੋਲ ਹੈਗੇ ਅਸੀਂ ਜ਼ਰੂਰ ਚਲਾਵਾਂਗੇ ਇਸ ਤੋਂ ਇਲਾਵਾ ਜਦੋਂ ਇਹ ਪੂਤਿਨ ਨੇ ਆਪਣਾ ਬਿਆਨ ਦਿੱਤਾ ਆ ਜੀ ਇਹਨਾਂ ਤੋਂ ਬਾਅਦ ਜਿਹੜੇ ਉੱਥੇ ਦੇ ਡਿਫੈਂਸ ਦੇ ਮਿਨਿਸਟਰ ਨੇ ਬਿਆਨ ਦਿੱਤਾ ਉਹ ਕਹਿ ਰਹੇ ਆ ਵੀ ਅਸੀਂ ਹੁਣ ਯੂਕਰਾਈਨ ਦੇ ਨਾਲ ਨਹੀਂ ਲੜਾਈ ਕਰ ਰਹੇ ਅਸੀਂ ਪੂਰੇ ਵੈਸਟ ਕੰਟਰੀਜ਼ ਦੇ ਨਾਲ ਲੜਾਈ ਜਿਹੜੀ ਸਾਡੀ ਲੱਗੀ ਹੋਈ ਆ ਯਾਨੀ ਕਿ ਵਿੱਚ ਯੂਰਪ ਅਤੇ ਵਿੱਚ ਯੂ ਐੱਸ ਏ ਅਤੇ ਅੱਜ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਜਿਸ ਤੋਂ ਇਲਾਵਾ ਅੱਜ ਉਹਨਾਂ ਨੇ ਜਿਹੜਾ ਆ ਪਹਿਲਾਂ ਤਾਂ ਕਹਿ ਰਹੇ ਸੀਗੇ ਅੱਜ ਉਹਨਾਂ ਨੇ ਇੱਕ ਦੇਖਰੇਖ ਤੋਂ ਜਿਹੜਾ ਆ ਪਾਸ ਕਰ ਦਿੱਤਾ ਇੱਕ ਸਾਈਨ ਕਰ ਦਿੱਤਾ ਉੱਥੇ ਦਾ ਅਤੇ ਜਿਹਦੇ ਵਿੱਚ ਹੁਣ 3 ਲੱਖ ਜਿਹੜੇ ਮਿਲਟਰੀ ਦੇ ਬੰਦੇ ਜਿਹੜੇ ਹੋਰ ਆ ਉਹਨਾਂ ਨੂੰ ਜਿਹੜਾ ਆ ਜੀ ਉਤਾਰਿਆ ਜਾਣਾ ਆ ਕੈਂਪ ਦੇ ਵਿੱਚ ਜਿੱਥੇ ਵੀ ਕੈਂਪ ਇਹਨਾਂ ਦੇ ਬਣੇ ਹੋਏ ਆ 3 ਲੱਖ ਬੰਦਾ ਹੋਰ ਜਿਹੜਾ ਆ ਇਹਨਾਂ ਨੇ ਜਿਹੜਾ ਉਤਾਰਨ ਲੱਗੇ ਆ ਉਹ ਜਿਹੜੀ ਅੱਜ ਬਹੁਤ ਜਿਹੜੀ ਆ ਨਿਊਜ਼ ਵਾਇਰਲ ਹੋ ਰਹੀ ਪੂਰੀ ਦੁਨੀਆ ਦੇ ਵਿੱਚ ਅਤੇ ਦੁਨੀਆ ਵਾਸਤੇ ਖਾਸ ਕਰ ਯੂਰਪ ਦੇ ਵਾਸਤੇ ਇੱਕ ਨਵਾਂ ਜਿਹੜਾ ਖਤਰਾ ਆ ਪੈਦਾ ਹੋ ਗਿਆ ਸੋ ਉਮੀਦ ਕਰਦੇ ਹਾਂ ਜੀ ਕੋਈ ਐਸੇ ਨਿਊਕਲੀਅਰ ਹਥਿਆਰ ਜਿਹੜੇ ਆ ਨਾ ਚੱਲਣ ਉਸ ਦੇ ਵਿੱਚ ਇਹਨਾਂ ਦਾ ਸਮਝੌਤਾ ਜਿਹੜਾ ਹੈ ਕੋਈ ਜਲਦ ਤੋਂ ਜਲਦ ਹੋ ਜਾਵੇ ਨਹੀਂ ਤਾਂ ਇਹ ਪੂਰੀ ਦੁਨੀਆ ਵਾਸਤੇ ਕੰਮ ਖਰਾਬ ਹੋ ਸਕਦਾ ਹੁਣ ਸਮੇਂ ਦੇ ਵਿੱਚ ਤੀਜੀ ਵਰਲਡ ਵਾਰ ਜਿਹੜੀ ਆ ਲੱਗ ਸਕਦੀ ਕਿਉਂਕਿ ਜੇਕਰ ਇੱਕ ਵਾਰ ਵੀ ਨਿਊਕਲੀਅਰ ਹਥਿਆਰ ਚੱਲ ਗਿਆ ਤਾਂ ਦੂਜੀ ਕੰਟਰੀਜ਼ ਨੇ ਵੀ ਹਥਿਆਰ ਚਲਾ ਦੇਣੇ ਆ ਦੇ ਵਿੱਚ ਕਾਫੀ ਕੰਟਰੀਜ਼ ਜਿਹੜੀਆਂ ਜੀ ਬਰਬਾਦ ਹੋ ਜਾਣੀਆਂ ਪੂਰੀ ਤਰ੍ਹਾਂ ਸੋ ਬਾਕੀ ਉਰੇ ਹੈਗੀਆਂ ਜੀ ਆਪਣੀ ਅੱਜ ਦੀਆਂ ਨਵੀਆਂ ਤਾਜ਼ੀਆਂ ਖਬਰਾਂ ਮਿਲਦੀਆਂ ਕੱਲ੍ਹ ਦੀਆਂ ਅਪਡੇਟ ਦੇਣ ਆਪਣੇ ਤਾਂ ਆਪਣੇ ਪਰਿਵਾਰ ਦਾ ਖਿਆਲ ਰੱਖਿਓ ਤਤਲੀ ਸਭ ਦਾ ਧੰਨਵਾਦ ਜੀ ਵੀਡੀਓ ਚੰਗੀ ਲੱਗੀ ਲਾਈਕ ਕਰ ਦਿਓ।